कुंवर विजय प्रताप, नवजोत सिंह सिद्धू अते अरविंद केजरीवाल, ये नाम बेशक मैं इकट्ठे ही रह दते आ, पर ये जिहड़ियां अज खबरां ते प्रोग्राम नूं चर्चा करनी है, खबरां अलग अलग ने। नवजोत सिंह सिद्धू दे संबंधी गलबात करनी है, कल दी रात दी एक वड्डी खबर जिहड़ी सामने आई है उस ते गलबात करनी है। उधर कुंवर विजय प्रताप होरां ने एक वड्डा खुलासा कीता है, वड्डा कपड़ा फड़िया है, वड्डी हुशियारी फड़ी है, किवें की गलबात है, गलबात उससे करांगे। ते खास करके कुंवर विजय प्रताप ने जिस तरीके दे नाल मंत्री दे उपर सवाल चुके, जां उन्होंने कहा कि तुहानू डरन दी लोड़ नहीं, क्यों अजिहियां गल्लां कहियां कुंवर विजय प्रताप सिंह होरां ने गलबात इस ते, तां उधर अरविंद केजरीवाल दे कोलों कल सीबीआई ने 9.5 घंटे पुछगिछ की कुछ निकलिया गलबात इस ते। मैं सुखविंदर सिद्धू खबर सवेर प्रोग्राम में तुहाडा स्वागत करदा, मेरे नाल अंकित साहब जुड़े है, सब तो पहला मैं उन्होंने का भी स्वागत करना, फिर प्रोग्राम की शुरुआत करूंगा। अनक साहब स्वागत है प्रोग्राम च जी। बहुत बहुत शुक्रिया सुखविंदर जी, सारे सत श्री अकाल। अनक साहब शुरुआत आप नवजोत सिंह सिद्धू वाली खबर तो ही करते हैं। नवजोत सिंह सिद्धू ने कल शामी जिहड़ा वो ट्वीट पाया 8:30 बजे, उन्होंने लिखा कि साडे मेरे घर की छत के उपर 7 बजे कहिंदे एक शक्की व्यक्ति जिहड़ा वो स्लेटी कलर दे ग्रे कलर दे जिहड़ा वो कंबल दे विच जिहड़ा लपेटिया होया सी जां कपड़े दे विच लपेटिया होया सी, उहने अपने आप नूं उस नूं देखिया ते कहिंदे मेरे नौकर ने जदों उहनूं देख के अपनी मदद दे लई अलार्म बजाया तां वो व्यक्ति जिहड़ा वो भज गया। कहिंदे इस संबंधी मैं फिर SSP पटियाला ते DGP पंजाब दे नाल भी गलबात कीती है, तां नाल ही नाल उन्होंने ये भी गल कहती कि मेरी सुरक्षा दे विच इह कोताही जिहड़ी आ मैनूं पंजाब दे हक्कां दी आवाज़ बुलंद करन तों रोक नहीं सकदी। बीते दिन ही मैडम नवजोत कौर सिद्धू ने भी ये गल कही सी, कहिंदे कि नवजोत सिंह सिद्धू की सिक्योरिटी घटा दिती गई है, उन्होंने बुलेट प्रूफ गड्डी भी वापस नहीं की गई। नाल ही उन्होंने ये भी गल कही कि इतों तक कि लॉरेंस बिश्नोई ने अपनी इंटरव्यू के नवजोत सिंह सिद्धू के बारे जिक्र भी किया, तो फिर भी जी सिक्योरिटी उन्होंने घटाई गई है। कहिंदे कि नवजोत सिंह सिद्धू जाते हैं पंजाब के वक् वक् थावां ते लोगों की आवाज बुलंद करन, कहिंदे कोई हवी नवी हुई तो भगवंत मान जिम्मेवार होगा। तां कल सुखपाल सिंह खहरा होरां ने भी नवजोत सिंह सिद्धू की सिक्योरिटी नूं लैके जिहड़े वो सवाल चुके है। अणखी साहब सुरक्षा दे प्रति जिहड़ी इह सरकार है वो क्यों जिहड़ा इस तरीके का कॉम्प्रोमाइज करदी है किसी की सुरक्षा दे नाल, क्यों किसी की सुरक्षा घटाउंदी है? पहला आपां देखिया कि सिद्धू मूसेवाला दे कतल दा जिहड़ा मामला वो भी इसे तरीके दे मामले दे नाल गरमा रिहा है, ते उहदे विच भी इह गल लॉरेंस बिश्नोई ने भी कबूली, गोल्डी बराड़ ने भी कबूली, कहिंदे कि जदों उन्हां दी सुरक्षा घटा दित्ती गई सिद्धू मूसेवाले दी तां असीं कहिंदे चारे पैर चाके पै गए कि तू पहला दोबारा सुरक्षा वधे, तू वधिया मौका आपां नूं मिलना नहीं तां ठोक दीए। तां फिर किवें देखदे हो नवजोत सिंह सिद्धू जिहदा कि इंडिया जिहनूं थ्रैट परसैप्शन होण, जिहदे कोले जेल जाण तों पहलां Z+ सिक्योरिटी होवे ते बाद दे विच उहनूं सिक्योरिटी प्रॉपर ना दित्ती जावे और बुलेट प्रूफ गड्डी ना दित्ती जावे, इह दरसा की रही है सरकार? सुखविंदर जी, जदों आम आदमी पार्टी की सरकार जी पंजाब च बनती है तो सब तो पहला उन्होंने यो गल कही सी कि जी पुलिस के कर्मचारी जो सुरक्षा अधिकारियों वजो काम कर रहे हैं उन्होंने नाल सरकारी खजाने पर बहुत बोझ पै रहा, थाणियां दे विच नफरी घटन रही है, जिस करके पंजाब दे विच जी अमन कानून की स्थिति जी डामाडोल है, तो इस करके सुरक्षा वापस लैके अभी थाणियां दे विच पूर्ण तौर पर नफरी ठीक ठाक कर दी है। इहो जिहे जिहड़े तर्क सी दित्ते सी तां जो सरकारी खजाने ते बोझ जिहड़ा आरम करा ना पै सके। ठीक है, सरकार दा अपना तर्क आ तुसीं सुरक्षा घटा ली, पर सरकार दी जिहड़ी सब तो अगली वड्डी गलती जिहड़ी आपां कही जा सकदी आ, जिस दा खमियाजा बड़िआं लोकां नूं भुगतना पिआ जिन्हां दे विच सिद्धू मूसेवाला दा नाम सब तो प्रमुख हुंदा। जदों तुसीं सुरक्षा घटाती तां बकायदा तौर ते वड्डे वड्डे इश्तिहार अखबारां च दित्ते गए, कहा गया कि इन्हां दी सुरक्षा वापस लै ली गई है, कि इत्थों तक जथेदार अकाल तख्त साहब की सुरक्षा भी वापस लै गई, तो बाद विच उन्हां नूं केंद्र ते सुरक्षा जिहड़ी मुहैया की, जो रौला पिया तो फिर पंजाब सरकार ने बैकफुट ते आई। इहो जिहे जिहड़े सरकार दीआं अपनीआं गतिविधियां ने, पता नहीं सरकार अजिहा क्यों करदी है, इह तां सरकार आप ही जाणदी है। पर हुण जिस तरीके दे नाल नवजोत सिंह सिद्धू जदों जेल च जांदे आ, जेल जाण तों पहलां उन्हां कोल Z+ सी, जेल चले गए, जेल तों बाहर आए, हुण उन्हां दी उह सुरक्षा घटा के उन्हां नूं Y+ जिहड़ी दे दित्ती गई है। उस दा तर्क की है, सर इह अजे तक सरकार ने कोई भी तर्क जिहड़ा नहीं दित्ता। दूजे पासे
ਅਗਰ ਵੇਖਿਆ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਦੇ ਜੇਲ੍ਹ ਜਾਣ ਤੋਂ ਜੇਲ੍ਹ ਤੋਂ ਬਾਹਰ ਆਉਣ ਨਾਲ ਉਸ ਦਾ ਕੋਈ ਸਿਆਸੀ ਰੁਤਬਾ ਨਹੀਂ ਘਟਦਾ, ਉਸ ਦੀਆਂ ਜਿਹੜੀਆਂ ਪਿਛਲੀਆਂ ਪ੍ਰਾਪਤੀਆਂ ਤੇ ਉਹਨਾਂ ਤੋਂ ਕੋਈ ਇਹੋ ਜਿਹਾ ਆਬਜੈਕਸ਼ਨ ਨਹੀਂ ਲੱਗਦਾ ਜਾਂ ਦਾਗ ਨਹੀਂ ਲੱਗਦਾ ਕਿ ਹਾਂ ਭਈ ਹੁਣ ਉਹ ਜੇਲ੍ਹ ਤੋਂ ਨਿਕਲ ਕੇ ਬਾਹਰ ਆ ਗਏ ਨੇ ਤੇ ਸਮੇਂ ਦੇ ਅਨੁਸਾਰ ਹੁਣ ਉਹਨਾਂ ਦੀ ਸੁਰੱਖਿਆ ਜਿਹੜੀ ਘਟਾ ਦਿੱਤੀ ਜਾਵੇ, ਕਿਉਂਕਿ ਸੁਰੱਖਿਆ ਕਰਮ ਚ ਸੁਰੱਖਿਆ ਦੇਣੀ ਇੱਕ ਅਲੱਗ ਮੁੱਦਾ, ਬੰਦੇ ਦਾ ਜੇਲ੍ਹ ਜਾਣਾ ਇੱਕ ਅਲੱਗ ਮੁੱਦਾ। ਹੁਣ ਉਹ ਵਿਅਕਤੀ ਨੇ ਆਪਣੀ ਜਿਹੜੀ ਸਜ਼ਾ ਹੋਈ ਸੁਪਰੀਮ ਕੋਰਟ ਜੇਲ੍ਹ ਦੇ ਵਿੱਚੋਂ ਵੀ ਇਹ ਗੱਲ ਆਪਣੀ ਕਹਿੰਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਨੇ ਗਵਾਹੀ ਦੇਣ ਦੇ ਲਈ ਲੁਧਿਆਣਾ ਜਾਣਾ ਸੀ ਉਦੋਂ ਵੀ ਉਹਨਾਂ ਨੇ ਇਹ ਗੱਲ ਚੁੱਕੀ ਸੀ ਕਿ ਮੇਰੀ ਸੁਰੱਖਿਆ ਦਾ ਮਾਮਲਾ ਜਿਹੜਾ ਹੈਗਾ ਜਾਂ ਤਾਂ ਸੁਰੱਖਿਆ ਪ੍ਰੋਵਾਈਡ ਪੂਰੀ ਮੁਹੱਈਆ ਜਿਹੜੀ ਆ ਕਰਵਾ ਦੇ, ਉਦੋਂ ਵੀ ਜਦ ਕਿ ਜੇਲ੍ਹ ਦੇ ਵਿੱਚੋਂ ਵੀ ਨਵਜੋਤ ਸਿੰਘ ਸਿੱਧੂ ਆਪਣੀ ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਦੱਸਦੇ ਰਹੇ ਆ ਸਰਕਾਰ ਨੂੰ, ਅਗਾਹ ਕਰਦੇ ਰਹੇ ਆ। ਜੀ ਬਿਲਕੁਲ, ਤਾਂ ਉਸ ਹਿਸਾਬ ਦੇ ਨਾਲ ਜਿਸ ਤਰੀਕੇ ਨਾਲ ਹੁਣ ਉਹ ਬਾਹਰ ਆਏ ਨੇ, ਬਾਹਰ ਆਉਂਦਿਆਂ ਸਾਰੀ ਉਹਨਾਂ ਦੀ ਜਿਹੜੀ ਸੁਰੱਖਿਆ ਜਿਹੜੀ ਘਟਾ ਲਈ ਗਈ। ਉਸ ਦਿਨ ਵੀ ਉਹਨਾਂ ਰੌਲਾ ਪਾਇਆ ਕਿ ਮੈਂ ਜੇਕਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਤਾਂ ਕਰਦਾ ਰਹਾਂਗਾ, ਤੇ ਇਸ ਦਾ ਸਰਕਾਰ ਮੇਰੀ ਸੁਰੱਖਿਆ ਘਟਾ ਕੇ ਮੇਰੀ ਆਵਾਜ਼ ਨੂੰ ਦੱਬ ਜਿਹੜਾ ਉਹ ਨਹੀਂ ਸਕਦੀ। ਇਹੋ ਜਿਹੀਆਂ ਗੱਲਾਂ ਮੈਡਮ ਨਵਜੋਤ ਕੌਰ ਸਿੱਧੂ ਨੇ ਵੀ ਕੀਤੀਆਂ, ਤੇ ਹੁਣ ਬੀਤੀ ਰਾਤ ਜਿਹੜਾ ਟਵੀਟ ਕਰਕੇ ਉਹਨਾਂ ਨੇ ਦੱਸਿਆ ਆ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਸੁਰੱਖਿਆ ਦੇ ਵਿੱਚ ਸੰਨ ਲੱਗੀ ਆ। ਸੁਖਵਿੰਦਰ ਜੀ, ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਮੁੱਦਾ, ਗੱਲ ਇੱਥੇ ਗੋਲਡੀ ਬਰਾਡ ਦੀ ਜਾਂ ਲਾਰਸ ਬਿਸ਼ਨੋਈ ਦੀ ਨਹੀਂ ਹੈ ਕਿ ਉਹਨੇ ਉਹਦਾ ਨਾਮ ਲਿਆ, ਗੱਲ ਇਹ ਹੈਗੀ ਕਿ ਉਸ ਬੰਦੇ ਦਾ ਜਿਹੜਾ ਪ੍ਰੋਫਾਈਲ ਆ ਉਹ ਏਡਾ ਭਾਰਾ ਕਿ ਆਪਣੇ ਆਪ ਦੇ ਵਿੱਚ ਹੀ ਉਹ ਸੁਰੱਖਿਆ ਦੀ ਜਿਹੜੀ ਉਹ ਮੰਗ ਕਰਦਾ। ਤੇ ਜੇਕਰ ਇਹੋ ਜਿਹੇ ਵਿਅਕਤੀ ਦੇ ਕੋਠੇ ਦੇ ਉੱਤੇ ਛੱਤ ਦੇ ਉੱਤੇ ਇੱਕ ਆਦਮੀ ਅਜਿਹੀ ਹਾਲਤ ਵਿੱਚ ਪਹੁੰਚਦਾ ਤੇ ਦੂਜੇ ਪਾਸੇ ਸੁਰੱਖਿਆ ਕਰਮਚਾਰੀ ਉਹਨੂੰ ਵੇਖ ਹੀ ਨਹੀਂ ਪਾਉਂਦੇ ਜਾਂ ਜਿੰਨੀ ਕੁ ਉਹਦੇ ਕੋਲ ਸਕੂਲ ਹੈਗੀ ਉਹ ਬਾਹਰ ਗੇਟਾਂ ਤੇ ਤੈਨਾਤ ਨੇ, ਤੇ ਬੰਦਾ ਛੱਤ ਤੇ ਪਹੁੰਚ ਕੇ ਕੋਈ ਅਜਿਹਾ ਭਾਣਾ ਵੀ ਕਰ ਸਕਦਾ ਜਿਸ ਦੀ ਉਮੀਦ ਹੀ ਪਰਮਾਤਮਾ ਕਰੇ ਕਦੇ ਨਾ ਕੋਈ ਕਰੇ, ਤਾਂ ਫਿਰ ਉਸਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਕੁਦਰਤੀ ਤੌਰ ਤੇ ਜੇਕਰ ਵਾਈ ਪਲੱਸ ਦੀ ਛਤਰੀ ਨਵਜੋਤ ਸਿੰਘ ਸਿੱਧੂ ਕੋਲ ਹੁੰਦੀ ਤਾਂ ਫਿਰ ਕੁਝ ਸੁਰੱਖਿਆ ਕਰਮਚਾਰੀ ਉਸਦੀ ਛੱਤ ਵੀ ਮੌਜੂਦ ਹੁੰਦੇ, ਜਿਹੜੇ ਜੋ ਮਤਲਬ ਜੋ ਸਿਨੈਰੀਓ ਜਿਹੜਾ ਆਪਾਂ ਬਣਾ ਸਕਦੇ ਹਾਂ। ਪਰ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੇ ਉਹ ਲੈ ਕੇ ਜਿਸ ਤਰੀਕੇ ਨਾਲ ਨਵਜੋਤ ਸਿੱਧੂ ਦੀ ਸੁਰੱਖਿਆ ਦੇ ਨਾਲ ਹੁਣ ਅਸੀਂ ਕਹਿ ਸਕਦੇ ਇੱਕ ਮਜ਼ਾਕ ਕੀਤਾ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਬਣਦਾ ਕਿ ਸਰਕਾਰ ਅਜਿਹਾ ਕੰਮ ਕਿਉਂ ਕਰ ਰਹੀ ਹੈ। ਕਿਉਂਕਿ ਅਗਰ ਦੂਜੇ ਪਾਸੇ ਵੇਖਿਆ ਜਾਵੇ ਤਾਂ ਸੱਤਾਧਾਰੀ ਧਿਰ ਦੇ ਜਿਹੜੇ ਸਾਰੇ ਵਿਧਾਇਕ ਨੇ ਉਹਨਾਂ ਕੋਲ ਦੋ ਦੋ ਜਿਪਸੀਆਂ ਨੇ, ਇੱਥੋਂ ਤੱਕ ਕਿ ਆਪਾਂ ਇੱਕ ਜਿਹੜਾ ਚੇਅਰਮੈਨ ਦੀ ਗੱਲ ਕਰੀਏ ਪੰਜਾਬ ਪੱਧਰ ਦੀ, ਇੱਕ ਜਿਹੜੀ ਚੇਅਰਮੈਨੀ ਆ ਉਸਦੇ ਕੋਲ ਕੋਈ ਸਰਕਾਰੀ ਪੱਧਰ ਤੇ ਤਾਂ ਚਲੋ ਕੋਈ ਜਿਪਸੀ ਨਹੀਂ, ਉਹਨੇ ਆਪਣੀ ਜਿਪਸੀ ਨੂੰ ਲੈ ਕੇ ਉਹਦੇ ਵਿੱਚ ਸਕੂਟਰ ਦਾ ਨੰਬਰ ਲਾਇਆ ਤੇ ਉਹੀ ਆਪਣੇ ਸਿਕਿਉਰਟੀ ਲੈ ਕੇ ਤੁਰਿਆ ਫਿਰਦਾ। ਦੂਜੇ ਪਾਸੇ ਜਿਹੜੇ ਸੱਤਾਧਾਰੀ ਧਿਰ ਨਾਲ ਸੰਬੰਧਿਤ ਲੋਕ ਨੇ ਉਹਨਾਂ ਨੂੰ ਸੁਰੱਖਿਆ ਇਸ ਤਰੀਕੇ ਦੀ ਮੁਹੱਈਆ ਕੀਤੀ ਹੈ। ਸੋ ਸਰਕਾਰ ਦੇ ਜਿਹੜੇ ਇਹ ਦੋਹਰੇ ਮਾਪਦੰਡ ਨੇ ਸੁਖਵਿੰਦਰ ਜੀ, ਇਹ ਸਮਝਾਓ। ਕਈ ਤਾਂ ਆਮ ਐਮਐਲਏ ਆਪਾਂ ਦੇਖ ਰਹੇ ਹਾਂ ਕਿ ਅਕਾਲੀ ਦਲ ਅਤੇ ਕਾਂਗਰਸ ਦੇ ਵੀ ਆਮ ਐਮਐਲਏ ਇੰਨੇ ਗਨਮੈਨ ਨਹੀਂ ਸੀ ਲੈ ਕੇ ਚੱਲਦੇ ਜਿੰਨੇ ਕੁਝ ਆਮ ਆਦਮੀ ਪਾਰਟੀ ਦੇ ਇਹੋ ਜਿਹੇ ਐਮਐਲਏ ਹੈਗੇ ਆ, ਜਿਨ੍ਹਾਂ ਨੇ ਸਾਡੇ ਜਿਨ੍ਹਾਂ ਦੇ ਬਾਰੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵੀ ਸਾਡੇ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ, ਉਹ ਐਮਐਲਏ ਵੀ ਜਿਹੜੇ ਬਹੁਤ ਸਾਰੀ ਸੁਰੱਖਿਆ ਲਈ ਫਿਰਦੇ। ਸੁਖਵਿੰਦਰ ਜੀ, ਅੱਜ ਕੱਲ੍ਹ ਜੇਕਰ ਵੇਖਿਆ ਜਾਏ ਤਾਂ ਸੁਰੱਖਿਆ ਨਾਲ ਲੈ ਕੇ ਜਾਣੀ ਇੱਕ ਸਟੇਟਸ ਸਿੰਬਲ ਜਿਹੜਾ ਉਹ ਬਣ ਚੁੱਕਾ। ਸਟੇਟਸ ਸਿੰਬਲ ਠੀਕ ਆ, ਅਸੀਂ ਹੁਣ ਵਿਧਾਇਕ ਬਣੇ, ਸਰਕਾਰ ਜਿਹੜੀ ਸਾਡੀ ਹੈ ਤੇ ਇਸ ਤਰੀਕੇ ਨਾਲ ਸਾਡੇ ਕੋਲ ਸੁਰੱਖਿਆ ਕਰਮਚਾਰੀ ਦੀ ਜਿੰਨੀ ਗਿਣਤੀ ਵੱਧ ਹੋਗੀ ਉਸ ਤਰੀਕੇ ਨਾਲ ਅਸੀਂ ਲੋਕਾਂ ਦੇ ਪ੍ਰਭਾਵ ਜਿਹੜਾ ਵੱਧ ਪਾ ਸਕਾਂਗੇ। ਇੱਕ ਸਿਨੈਰੀਓ ਲੋਕਾਂ ਦੇ ਮਨਾਂ ਵਿੱਚ ਖਾਸ ਤੌਰ ਤੇ ਸੱਤਾਧਾਰੀ ਧਿਰ ਦੇ ਲੋਕਾਂ ਦੇ ਵਿਚਕਾਰ ਇਹ ਜਿਹੜੀ ਭਾਵਨਾ ਜਿਹੜੀ ਇਹ ਜ਼ਰੂਰ ਹੁੰਦੀ ਹੈ, ਤੇ ਸ਼ਾਇਦ ਅਜਿਹੀ ਤਸਵੀਰ ਸਿਰਜਣ ਵਾਸਤੇ ਹੀ ਉਹ ਆਪਣੇ ਨਾਲ ਲਈ ਫਿਰਦੇ ਆ। ਪਰ ਆਪਾਂ ਆਪਣੇ ਵਿਸ਼ੇ ਤੇ ਆਈਏ, ਗੱਲ ਜਿਹੜੀ ਕਰ ਰਹੇ ਹਾਂ ਨਵਜੋਤ ਸਿੱਧੂ ਦੀ ਸੁਰੱਖਿਆ ਦੇ ਸੰਬੰਧ ਵਿੱਚ ਹੈ। ਨਵਜੋਤ ਸਿੱਧੂ ਦੇ ਪ੍ਰੋਫਾਈਲ ਦੀ ਆਪਾਂ ਵਾਰ ਵਾਰ ਗੱਲ ਕੀਤੀ ਹੈ ਕਿ ਬੰਦਾ ਕੌਮਾਂਤਰੀ ਪੱਧਰ ਦਾ ਖਿਡਾਰੀ ਹੈਗਾ, ਸੈਲੀਬ੍ਰਿਟੀ ਆ, ਇਸ ਤੋਂ ਇਲਾਵਾ ਉਹ ਰਾਜ ਸਭਾ ਦਾ ਮੈਂਬਰ ਰਹਿ ਚੁੱਕੇ ਨੇ, ਲੋਕ ਸਭਾ ਦੇ ਵੀ ਉਹਨਾਂ ਨੁਮਾਇੰਦਗੀ ਜਿਹੜੀ ਉਹ ਕੀਤੀ ਆ, ਪੰਜਾਬ ਦੇ ਵਿੱਚ ਵੀ ਉਹ ਬੰਦਾ ਮੰਤਰੀ ਰਹਿ ਚੁੱਕਾ। ਤਾਂ ਪਰ ਇਸ ਸਭ ਕਸ ਦੇ ਬਾਵਜੂਦ ਜੇਕਰ ਸਰਕਾਰ ਉਸਦੀ ਪਹਿਲੀ ਦਿੱਤੀ ਹੋਈ ਸੁਰੱਖਿਆ ਨੂੰ ਹੀ ਘਟਾ ਲੈਂਦੀ ਆ ਤੇ ਉਸ ਦੇ ਸੰਬੰਧੀ ਕੋਈ ਵੀ ਤਰਕ ਨਹੀਂ ਦਿੰਦੀ, ਇਹ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਉਸੇ ਤਰੀਕੇ ਦਾ ਗੰਭੀਰ ਮੁੱਦਾ ਹੈ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲ ਦੀ ਹੱਤਿਆ ਤੋਂ ਬਾਅਦ ਜਿਹਨਾਂ ਲੋਕਾਂ ਦੀ ਸੁਰੱਖਿਆ ਘਟਾਈ ਗਈ ਉਹ ਆਪਣੀ ਸੁਰੱਖਿਆ ਨੂੰ ਲੈ ਕੇ ਕਿਸ ਤਰੀਕੇ ਨਾਲ ਚਿੰਤਤ ਹੋਏ ਤਾਂ ਉਹਨਾਂ ਨੇ ਵਾਰ ਵਾਰ ਜਾ ਕੇ ਪੰਜਾਬ ਤੇ ਹਰਿਆਣਾ ਹਾਈਕੋਰਟ ਦਾ ਦਰਵਾਜ਼ਾ ਕਰਾਇਆ ਤੇ ਹਾਈਕੋਰਟ ਦੇ ਹੁਕਮਾਂ ਤੇ ਉਹਨਾਂ ਦੀ ਸਕਿਉਰਟੀ ਜਿਹੜੀ ਦੁਬਾਰਾ ਬਹਾਲ ਕੀਤੀ ਗਈ। ਤਾਂ ਉਹੋ ਜਿਹੀ ਸਥਿਤੀ ਦੇ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਦਾ ਅਗਲਾ ਕਦਮ ਕੀ ਹੁੰਦਾ। ਜੇਕਰ ਸਰਕਾਰ ਦੀਆਂ ਪ੍ਰਤੀ ਉਹਨਾਂ ਦੀਆਂ ਆਸ਼ਾਵਾਂ ਨੂੰ ਵੇਖਿਆ ਜਾਏ ਤਾਂ ਉਹ ਕਲੀਅਰ ਆ ਕਿ ਸਰਕਾਰ ਸ਼ਾਇਦ ਉਹਨਾਂ ਦੀ ਸਕਿਉਰਟੀ ਦੁਬਾਰਾ ਬਹਾਲ ਕਰਨ ਦੇ ਮੂਡ ਦੇ ਵਿੱਚ ਨਹੀਂ ਹੈਗੀ, ਜਦੋਂ ਕਿ ਦੂਜੇ ਪਾਸੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਸੰਨ ਲੱਗਣ ਦੀਆਂ ਖਬਰਾਂ ਨਿਤ ਜਿਹੜੀਆਂ ਉਹਨਾਂ ਵਾਸਤੇ ਤੇ ਉਹਨਾਂ ਦੇ ਸਮਰਥਕਾਂ ਦੇ ਵਿਚਕਾਰ ਚਿੰਤਾ ਨੂੰ ਜ਼ਰੂਰ ਪੈਦਾ ਕਰਦੀ ਹੈ। ਜੀ ਬਿਲਕੁਲ ਬਿਲਕੁਲ। ਅਣਖ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਵੀ ਇੱਕ ਵੱਡਾ ਜਿਹੜਾ ਖੁਲਾਸਾ ਕੀਤਾ ਹੈ। ਉਹਨਾਂ ਦੇ ਹਲਕੇ ਦੇ ਵਿੱਚ ਪੈਂਦੇ ਮਜੀਠਾ ਰੋਡ ਦੇ ਉੱਪਰ ਦਰਖਤਾਂ ਨੂੰ ਲੈ ਕੇ ਇੱਕ ਵੱਡਾ ਘਪਲਾ ਹੋਇਆ, ਜਿਸ ਦੇ ਸੰਬੰਧੀ ਕੱਲ੍ਹ ਵੀ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਜਿਹੜੀ ਆਵਾਜ਼ ਚੁੱਕੀ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਤੱਕ ਵੀ ਜਿਹੜੀ ਇਹ ਆਵਾਜ਼ ਪਹੁੰਚਾਊਂਗਾ ਤੇ ਨਾਲ ਹੀ ਨਾਲ
ਘਬਰਾ ਕੇ ਇੱਕ ਵਾਰੀ ਉਹ ਵੀ ਦਰਸ਼ਕਾਂ ਨੂੰ ਸਮਝਾਇਓ। ਸੁਖਵਿੰਦਰ ਜੀ, ਕੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਆਮ ਆਦਮੀ ਪਾਰਟੀ ਦੇ ਅਜਿਹੇ ਵਿਧਾਇਕ ਨੇ ਜਿਹੜੇ ਸਮੇਂ-ਸਮੇਂ ਤੇ ਵੱਖ-ਵੱਖ ਮੁੱਦਿਆਂ ਤੇ ਆਪਣੀ ਸਰਕਾਰ ਨੂੰ ਘੇਰਦੇ ਰਹੇ ਆ, ਚਾਹੇ ਉਹ ਬਰਗਾੜੀ ਦਾ ਮੁੱਦਾ ਹੋਵੇ, ਚਾਹੇ ਅੰਮ੍ਰਿਤਸਰ ਦੇ ਸਰਕਟ ਹਾਊਸ ਤੇ ਨਵੀਨੀਕਰਨ ਦਾ ਮੁੱਦਾ ਹੋਵੇ, ਤੇ ਚਾਹੇ ਹੁਣ ਆਹ ਜਿਹੜਾ ਮੁੱਦਾ ਪੁਰਾਣੇ ਦਰਖਤਾਂ ਨੂੰ ਪੁੱਟ ਕੇ ਉਹਨਾਂ ਦੀ ਥਾਂ ਤੇ ਨਵੇਂ ਦਰਖਤਾਂ ਲਾਉਣ ਦਾ ਮੁੱਦਾ ਹੋਵੇ, ਇਹਨਾਂ ਮੁੱਦਿਆਂ ਨੂੰ ਲੈ ਕੇ ਉਹ ਹਮੇਸ਼ਾ ਸਵਾਲ ਉਠਾਉਂਦੇ ਰਹੇ ਨੇ, ਤੇ ਉਹ ਵਿਧਾਨ ਸਭਾ ਦਾ ਫਲੋਰ ਹੋਵੇ ਤੇ ਚਾਹੇ ਉਹ ਪ੍ਰੈਸ ਹੋਵੇ, ਆਪਣੇ ਕਵਰ ਵਿਜੇ ਪ੍ਰਤਾਪ ਕਦੇ ਵੀ ਇਹਨਾਂ ਮੁੱਦਿਆਂ ਤੋਂ ਪਿੱਛੇ ਹਟੇ ਨਹੀਂ। ਹੁਣ ਅੰਮ੍ਰਿਤਸਰ ਨਗਰ ਨਿਗਮ ਦਾ ਇਹ ਮੁੱਦਾ ਆ, ਮਜੀਠਾ ਰੋਡ ਤੇ ਖਾਸ ਤੌਰ ਤੇ ਦੂਸਰੇ ਬੰਨੇ ਜਿਹੜੇ ਆਪਾਂ ਕਹਿ ਸਕਦੇ ਲਾਰੈਂਸ ਰੋਡ ਦੇ ਉੱਤੇ ਕੁਝ ਦਰਖਤ ਜਿਹੜੇ ਸਨ ਨਗਰ ਨਿਗਮ ਵੱਲੋਂ ਲਾਏ ਗਏ, ਤਾਂ ਉਹ ਜਿਹੜੇ ਦਰਖਤ ਲਾਏ ਗਏ ਸਨ ਬੀਤੇ ਦੌਰ ਦੇ ਵਿੱਚ ਜਦੋਂ ਆਪਣੇ ਕਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਵਿਵਾਦ ਚੁੱਕੀ, ਉਹ ਪੁੱਟ ਕੇ ਉਹਨਾਂ ਦੀ ਥਾਂ ਤੇ ਨਵੇਂ ਲਾ ਦਿੱਤੇ ਗਏ, ਤਾਂ ਉਹਦੇ ਸੰਬੰਧੀ ਇੱਕ ਘਪਲਾ ਜਿਹੜਾ ਸੁਖਵਿੰਦਰ ਜੀ ਉੱਥੇ ਹੋਇਆ, ਉਹਦੀ ਸ਼ਿਕਾਇਤ ਜਿਹੜੀ ਸੀ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਕਵਰ ਵਿਜੇ ਪ੍ਰਤਾਪ ਸਿੰਘ ਨੇ ਵਿਜੀਲੈਂਸ ਨੂੰ ਕੀਤੀ, ਤਾਂ ਵਿਜੀਲੈਂਸ ਨੂੰ ਸ਼ਿਕਾਇਤ ਮਿਲਣ ਤੋਂ ਬਾਅਦ ਉਸਦੀ ਜਿਹੜੀ ਜਾਣਕਾਰੀ ਸੀ ਮੁੱਖ ਮੰਤਰੀ ਸਾਹਿਬ ਕੋਲ ਵੀ ਗਈ, ਔਰ ਬਕਾਇਦਾ ਤੌਰ ਤੇ ਉਸਦੀ ਜਾਂਚ ਜਿਹੜੀ ਵਿਜੀਲੈਂਸ ਵੱਲੋਂ ਕਰਨੀ ਸ਼ੁਰੂ ਕਰ ਦਿੱਤੀ ਗਈ। ਹੁਣ ਸੁਖਵਿੰਦਰ ਜੀ, ਹੈਰਾਨਗੀ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਵਿਜੀਲੈਂਸ ਦੀ ਜਾਂਚ ਉਹ ਸਾਰੇ ਘਪੜੇ ਦੇ ਸੰਬੰਧੀ ਚੱਲਦੀ ਪਈ ਹੈ, ਦੂਜੇ ਪਾਸੇ ਨਗਰ ਨਿਗਮ ਦੇ ਜਿਸ ਤਰੀਕੇ ਨਾਲ ਕਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਸਾਰੇ ਅਧਿਕਾਰੀ ਇਸ ਵਿੱਚ ਰਲੇ ਨੇ, ਉਹਨਾਂ ਨੇ ਕੀ ਕੀਤਾ ਕਿ ਇਸ ਜਾਂਚ ਦੇ ਚੱਲਦਿਆਂ ਦੌਰਾਨ ਹੀ ਜਿਹੜੇ ਉਹ ਦਰਖਤ ਨੇ ਵਿੱਚੋਂ ਕੱਟ ਕੇ ਉਹਨਾਂ ਦੀ ਥਾਂ ਤੇ ਨਵੇਂ ਤਰੀਕੇ ਦੇ ਨਾਲ ਨਵੇਂ ਦਰਖਤ ਜਿਹੜੇ ਲਗਾਏ ਜਾ ਰਹੇ ਆ, ਤਾਂ ਜੋ ਉਸ ਵਿੱਚ ਜਿਹੜੀ ਘਪਲੇ ਬਾਜੀ ਹੋਈ ਆ ਉਸ ਨੂੰ ਢੱਕਿਆ ਜਾ ਸਕੇ। ਕਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਇਸ ਮੁੱਦੇ ਤੇ ਪ੍ਰਸ਼ਨ ਇਹ ਉਠਾਇਆ ਕਿ ਇਸ ਮਸਲੇ ਦੀ ਜਾਂਚ ਇੱਕ ਪਾਸੇ ਵਿਜੀਲੈਂਸ ਜਿਹੜੀ ਉਹ ਕਰਦੀ ਪਈ ਹੈ, ਔਰ ਇਹ ਮੁੱਦਾ ਇਹ ਜਿਹੜੀ ਜਾਂਚ ਇਹ ਮੁੱਖ ਮੰਤਰੀ ਸਾਹਿਬ ਦੇ ਨੋਟਸ ਦੇ ਵਿੱਚ ਵੀ ਹੈਗਾ, ਪਰ ਇਸ ਸਭ ਦੇ ਬਾਵਜੂਦ ਬੀਤੇ ਘਪੜੇ ਨੂੰ ਲੁਕਾਉਣ ਵਾਸਤੇ ਜਿਸ ਤਰੀਕੇ ਨਾਲ ਨਗਰ ਨਿਗਮ ਦੇ ਅਧਿਕਾਰੀ ਹੁਣ ਲੀਪਾ ਪੁੱਚੀ ਕਰ ਰਹੇ ਆ, ਪੁਰਾਣੇ ਦਰਖਤਾਂ ਨੂੰ ਕੱਟ ਕੇ ਉਹਦੇ ਉੱਤੇ ਨਵੇਂ ਦਰਖਤ ਲਗਾ ਕੇ ਇੱਕ ਇਹੋ ਜਿਹੀ ਸਥਿਤੀ ਸਿਰਜੀ ਜਾ ਰਹੀ ਹੈ ਕਿ ਹਾਂ ਵੀ ਇਹਨਾਂ ਦਰਖਤਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਜਿਹੜੀ ਅਸੀਂ ਕਹਿ ਸਕਦੇ ਕਿ ਕੋਈ ਘਾਟ ਨਹੀਂ ਹੋਈ ਜਾਂ ਕੋਈ ਘਪਲਾ ਨਹੀਂ ਹੋਇਆ, ਉਸ ਮੁੱਦੇ ਨੂੰ ਉਹਨਾਂ ਨੇ ਉਭਾਰਿਆ। ਔਰ ਸਭ ਤੋਂ ਵੱਡੀ ਹੈਰਾਨਗੀ ਉਹਨਾਂ ਨੇ ਇਸ ਗੱਲ ਤੇ ਪ੍ਰਗਟ ਕੀਤੀ ਆ ਕਿ ਇੱਕ ਪਾਸੇ ਦਾ ਵਿਜੀਲੈਂਸ ਦੀ ਜਾਂਚ ਚੱਲਦੀ ਹੋਵੇ, ਦੂਜੇ ਪਾਸੇ ਜਿਹੜੇ ਨਗਰ ਨਿਗਮ ਦੀ ਅਫਸਰਸ਼ਾਹੀ ਆ ਆਪਣੇ ਉਸ ਸਰਕਾਰ ਤੋਂ ਪੂਰਨ ਤੌਰ ਤੇ ਬੇਖਬਰ ਹੋ ਕੇ ਇਹੋ ਜਿਹਾ ਅਗਰ ਕੰਮ ਕਰਦੀ ਆ ਤਾਂ ਇਸ ਦੀ ਜ਼ਿੰਮੇਵਾਰੀ ਫਿਰ ਕਿਸ ਤੇ ਨਿਰਧਾਰਿਤ ਕੀਤੀ ਜਾਂਦੀ ਹੈ। ਉਹਨਾਂ ਨੇ ਇਹ ਗੱਲ ਕਹੀ ਕਿ ਮੈਨੂੰ ਨਹੀਂ ਸਮਝ ਆਉਂਦੀ, ਜਿੱਥੇ ਤੱਕ ਕਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਅਖੀਰ ਦੇ ਇਹ ਗੱਲ ਬਿਆਨ ਦੇ ਵਿੱਚ ਉਹਨਾਂ ਨੇ ਇੰਨੀ ਗੱਲ ਕਹੀ ਕਿ ਮੈਨੂੰ ਨਹੀਂ ਪਤਾ ਕਿ ਇਹਨਾਂ ਅਫਸਰਸ਼ਾਹੀ ਨੂੰ ਕਿਸ ਦਾ ਆਸ਼ੀਰਵਾਦ ਪ੍ਰਾਪਤ ਆ, ਜਾਂ ਅਫਸਰਸ਼ਾਹੀ ਹੀ ਇਹਨਾਂ ਤੋਂ ਬਗਾਵਤ ਕਰਕੇ ਸਰਕਾਰ ਤੋਂ ਬਗਾਵਤ ਕਰਕੇ ਆਪਣੀ ਮਨਮਰਜ਼ੀ ਕਰ ਰਹੀ ਆ, ਤੇ ਦੂਜੇ ਪਾਸੇ ਸਥਾਨਕ ਸਰਕਾਰਾਂ ਦੇ ਜਿਹੜੇ ਮੰਤਰੀ ਨੇ ਜਿਹੜੇ ਇਸੇ ਸ਼ਹਿਰ ਨਾਲ ਸੰਬੰਧਿਤ ਨੇ, ਨੰਬਰ 2 ਜਿਹੜੇ ਪਾਰਟੀ ਦੇ ਸੁਪਰੀਮੋ ਨੇ, ਨੰਬਰ 3 ਆਪਣੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ, ਇਹ ਸਾਰੇ ਖਪੇ ਤੋਂ ਬੇਖਬਰ ਨਗਰ ਨਿਗਮ ਦੇ ਇਹਨਾਂ ਅਧਿਕਾਰੀਆਂ ਨੂੰ ਕਿਸ ਤਰੀਕੇ ਦੇ ਨਾਲ ਨਜ਼ਰਅੰਦਾਜ਼ ਕਰ ਰਹੇ ਨੇ, ਕਿਉਂ ਉਹਨਾਂ ਤੋਂ ਡਰ ਰਹੇ ਨੇ, ਇਹ ਪ੍ਰਸ਼ਨ ਬੜਾ ਵੱਡਾ ਆ ਕਿ ਆਪਣੇ ਮੁੱਖ ਮੰਤਰੀ ਨੂੰ ਕਹਿਣਾ ਤੇ ਆਪਣੇ ਹੀ ਮੰਤਰੀ ਨੂੰ ਕਹਿਣਾ ਜਿਹੜਾ ਉਸੇ ਮੰਤਰੀ ਨੂੰ ਗਿਆ, ਮੰਤਰੀ ਨੂੰ ਗਿਆ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਦੇ ਤੱਕ ਗੱਲ ਪਹੁੰਚਾਉਂਗਾ, ਮੰਤਰੀ ਨੂੰ ਡਰਨ ਦੀ ਗੱਲ ਕੀਤੀ। ਸਥਾਨਕ ਸਰਕਾਰਾਂ ਦੇ ਮੰਤਰੀ ਜਿਹੜੇ ਨਿੱਜਰ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਉਹ ਜਿਹੜੇ ਉਸੇ ਸ਼ਹਿਰ ਨਾਲ ਸੰਬੰਧਿਤ ਨੇ ਕਿ ਉਹਨਾਂ ਨੂੰ ਡਰਨ ਦੀ ਕੀ ਜ਼ਰੂਰਤ ਆ, ਕਿਉਂਕਿ ਇਹ ਮਹਿਕਮਾ ਸਿੱਧਾ ਉਹਨਾਂ ਦੇ ਅੰਡਰ ਹੁੰਦਾ, ਤੇ ਜੇਕਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੰਤਰੀ ਜਿਹੜੇ ਨੇ ਇਸ ਪੱਖ ਤੋਂ ਅਵੇਸਲੇ ਨੇ, ਜਾਣ ਬੁੱਝ ਕੇ ਆਪਣੀਆਂ ਅੱਖਾਂ ਬੰਦ ਕਰਦੇ ਨੇ, ਤਾਂ ਕਹਿੰਦੇ ਨੇ ਫਿਰ ਇਸ ਦੀ ਜਿਹੜੀ ਸ਼ਿਕਾਇਤ ਆ ਉਹ ਜ਼ਰੂਰ ਮੁੱਖ ਮੰਤਰੀ ਦੇ ਨੋਟਸ ਵਿੱਚ ਲਿਆਂਦੀ ਜਾਵੇਗੀ। ਸੁਖਵਿੰਦਰ ਜੀ, ਬੀਤੇ ਦੌਰ ਦੇ ਵਿੱਚ ਜਿਸ ਤਰੀਕੇ ਨਾਲ ਆਪਣੇ ਸਰਕਟ ਹਾਊਸ ਅੰਮ੍ਰਿਤਸਰ ਸਰਕਟ ਹਾਊਸ ਦਾ ਮੁੱਦਾ ਓਮ ਪ੍ਰਕਾਸ਼ ਸੋਨੀ ਦੇ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਸੀ ਕਵਰ ਵਿਜੇ ਪ੍ਰਤਾਪ ਸਿੰਘ ਨੇ ਉਠਾਇਆ, ਵਿਧਾਨ ਸਭਾ ਦੇ ਫਲੋਰ ਤੋਂ ਉਠਾਇਆ ਜਿੱਥੇ ਤੱਕ ਮੈਨੂੰ ਯਾਦ ਆ, ਤਾਂ ਉਸ ਸਮੇਂ ਵੀ ਕਹਿੰਦੇ ਸੀ ਕਿ ਉਸਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਆ, ਪਰ ਅਜੇ ਤੱਕ ਉਹਦੀ ਵੀ ਜਾਂਚ ਕਿਹ ਸਿੱਟੇ ਤੇ ਜਿਹੜੀ ਆ ਅਜੇ ਨਹੀਂ ਪਹੁੰਚੀ। ਇੱਕ ਅੱਧੀ ਵਾਰੀ ਜ਼ਰੂਰ ਓਮ ਪ੍ਰਕਾਸ਼ ਸੋਨੀ ਨੂੰ ਵਿਜੀਲੈਂਸ ਵੱਲੋਂ ਸੱਦਿਆ ਗਿਆ, ਪਰ ਉਹ ਮੁੱਦਾ ਲੱਗਦਾ ਫਿਰ ਉੱਥੇ ਦਾ ਉੱਥੇ ਹੀ ਨਪਿਆ ਗਿਆ, ਉਹ ਮੁੱਦਾ ਜਿਹੜਾ ਕਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਉਸ ਫਲੋਰ ਤੋਂ ਉਠਾਇਆ ਸੀ। ਤਾਂ ਕਹਿਣ ਦਾ ਅਰਥ ਆ ਕਿ ਸੁਖਵਿੰਦਰ ਜੀ, ਜਾਂ ਤਾਂ ਫਿਰ ਅਫਸਰਸ਼ਾਹੀ ਜਿਹੜੀ ਆ ਮੌਜੂਦਾ ਸਰਕਾਰ ਤੇ ਇੰਨੀ ਭਾਰੂ ਆ ਕਿ ਅਫਸਰਸ਼ਾਹੀ ਸਰਕਾਰ ਦੀ ਪੇਸ਼ ਹੀ ਨਹੀਂ ਜਾਣ ਦੇਣ ਲਈ, ਤਾਂ ਜਾਂ ਦੂਜੇ ਪਾਸੇ ਸਰਕਾਰ ਹੀ ਇੰਨੀ ਕਮਜ਼ੋਰ ਹੋ ਜਾਂਦੀ ਆ ਕਿ ਅਫਸਰਸ਼ਾਹੀ ਨੂੰ ਕੁਝ ਕਹਿ ਨਹੀਂ ਸਕਦੀ। ਸੋ ਇਹ ਜਿਹੜੇ ਦੋਵੇਂ ਮੁੱਦੇ ਨੇ ਇਹ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ ਸਹੀ ਨਹੀਂ ਹਨ, ਜਿਸ ਨੂੰ ਆਧਾਰ ਬਣਾ ਕੇ ਕਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਇਹ ਜਿਹੜੇ ਪ੍ਰਸ਼ਨ ਜਿਹੜੇ ਉਠਾਏ ਨੇ। ਆਸ ਕਰਦੇ ਹਾਂ ਕਿ ਇਹ ਜਿਹੜੀ ਘਪਲੇਬਾਜ਼ੀ ਦੇ ਸੰਬੰਧੀ ਉਹਨਾਂ ਨੇ ਗੱਲ ਕੀਤੀ ਹੈ, ਸਰਕਾਰ ਇਹਦੇ ਸੰਬੰਧੀ ਆਪਣਾ ਪੱਖ ਜਿਹੜਾ ਖਾਸ ਤੌਰ ਤੇ ਮੰਤਰੀ ਜਿਹੜੇ ਨੇ ਇਸ ਸੰਬੰਧਤ ਜ਼ਰੂਰ ਆਪਣਾ ਪੱਖ ਪੇਸ਼ ਕਰਨਗੇ। ਜੀ ਬਿਲਕੁਲ, ਚਲੋ ਉਧਰ ਗੱਲ ਆਪਾਂ ਅਰਵਿੰਦ ਕੇਜਰੀਵਾਲ ਦੀ ਕਰ ਲੈਂਦੇ ਹਾਂ। ਕੱਲ CBI ਦੇ ਸਾਹਮਣੇ ਪੇਸ਼ੀ ਸੀਗੀ, ਤਾਂ ਉੱਥੇ 9.5 ਘੰਟੇ ਪੁੱਛਗਿੱਛ ਜਿਹੜੀ ਹੋਈ ਹੈ, ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਤੇ ਇਹ ਗੱਲ ਤਸਵੀਰ ਬੜੀ ਅਹਿਮ ਦੇਖਣ ਨੂੰ ਮਿਲੀ ਕਿ ਸਾਰੀ ਦਿਹਾੜੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਉੱਥੇ ਸਾਰੀ ਦਿਹਾੜੀ ਫੁੱਟਪਾਥ ਤੇ ਬੈਠੇ ਰਹੇ, ਇਹ ਕਿਵੇਂ
इस पूरे मामले को किवें देख रहे हो? और अरविंद केजरीवाल की पुछगिछ के विचों निकलिया कि सुखविंदर जी कल जदों अरविंद केजरीवाल बाहर आए 9.5 घंटे की पुछ पड़ताल तो बाद CBI वालों, तो उन्होंने जोड़ा चेहरा ही ना बिल्कुल मैं चरणजीत सिंह चन्नी वर्गा उस तरीके लगा जिस तरीके चरणजीत सिंह चन्नी विजिलेंस तो 7 घंटे पुछगिछ तो बाद आ प्रैस कॉन्फ्रेंस में संबोधन कर रहे सन, प्रैस में ब्रीफिंग दी, उस तरह ही अरविंद केजरीवाल का भी चेहरा उस तरह का लगा कि अंदर की कुछ होया होगा, ये तो वह कुछ जानते हैं कि तुम देख लो कि पुछगिछ भाए किसी सबका मुख्यमंत्री की हो चाहे मौजूदा मुख्यमंत्री की होछगिछ सुखविंदर जी पुछगिछ ही होंगी है, चंगे चंगे बंदे जोड़े थिरक जाते हैं। आ एक जनरल मैं व्यू जरा वो देना सी। कल अरविंद केजरीवाल जो दिल्ली के मुख्यमंत्री है CBI वालों सद्या गया, सद्या तो अरविंद केजरीवाल को क्या पर समुची पंजाब सरकार जी है इनकलूडिंग साढ़े पंजाब के मुख्यमंत्री दिल्ली सड़कों पर रौला पाते विखाई देते, कई हरियाणे में ही डकने गए, कई उतों तक पहुंच सफल होए, जाने कि कल पंजाब सरकार जी है कल उस सड़कों पर जी रही है। अंदर अरविंद केजरीवाल की पुछगिछ जी है होंगी रही CBI ने सुखविंदर जी सब तो पहला हालांकि यह पहला गल करती है कि किसी भी FIR जरा अरविंद केजरीवाल का नाम जरा वो शामिल नहीं है, यह गल क्लीयर है। पर जोड़े दो बंदे ने उन्होंने बयान के आधार पर जी पुछगिछ की गई, सब तो पहला तो जरा इस सारे मसले का सूत्रधार है विजय नायर, वो संबंध और अरविंद केजरीवाल के की आपसी संबंध ने उन्होंने संबंधी जी विजिलेंस ने पुछ पड़ताल की, और सब तो पहला 2020 तो लैके जी शराब पॉलिसी बनती है तो अज तक उस पॉलिसी को लागू करन तक की कुछ डिवेलपमेंट्स हुई, उन्होंने प्रश्न जोड़े से अरविंद केजरीवाल ने पूछे गए कि 2020 जी पॉलिसी बनती है और 2023 तक उस पॉलिसी को लागू करने में कि डिवेलपमेंट्स कि बंद रोल की भूमिका रही है, ये संबंधी बरीकी के प्रश्न जोड़े अरविंद केजरीवाल को किए गए। दूजा जो टारगेट से विजय नायर जो मैं कहा कि इस सारे मसले का सूत्रधार विजय नायर संबंधी अरविंद केजरीवाल की आम भाव जी स्टेटमेंट या बयान ये रहे हैं कि वह पार्टी का एक साधारण कार्यकर्ता है, वर्कर है या वॉलंटियर है, जदों की दूजे पासे यह पता लगा या विजिलेंस ये कहती है कि विजय नायर जरा अपने आप को मुख्यमंत्री का बड़ा क्लोज दसता रहा, यह करके विजिलेंस ने यह मुद्दे उभारिया या विजय नायर की पुछगिछ की कि जेडे समीर महेंद्रू ने जिन्होंने अरविंद केजरीवाल ना फेस टाइम ऐप के उत्ते एक बार गल की वो जी गलबात विजय नायर ने कराई, जो कि विजय नायर हमेशा यह कहता रहा कि मैं थोड़ी मुलाकात मुख्यमंत्री ना कराऊंगा, 3 बारी कहते टाइम फिक्स होया पर वो मुलाकात कदे भी सिरे जी नहीं चढ़ सकी। उस तो बाद जी स्थितियां बनिया ने फेस टाइम के थ्रू जो विजय नायर ते अरविंद केजरीवाल की आपसी गलबात सुखविंदर जी होंगी है तो वापरदा समीर महेंद्रू की जी गलबात होंगी है जी विजय नायर कराता, तो उस गलबात कहते हैं कि अरविंद केजरीवाल ने इन्नी गल कही कि विजय नायर मेरा अपना बंदा तो तुम्हें ये मिलकर काम करता, हूँ इस पॉइंट में विजिलेंस ने बड़ी गंभीरता ना लिया जो उन्होंने अपना बंदा कहा, हालांकि कहते हैं जिस तरीके अरविंद केजरीवाल कहें कि वो एक सिद्धांत वर्कर आ पर कहें कि मुख्यमंत्री के स्थित जोड़ा कैंप आ उत्थे वो काम करता रहा, जोड़े उतों के कैलाश गहलोत मंत्री ने जोड़ा सरकारी निवास आ उसका ठहराव हों विजय नायर का, एक तो यह प्रश्न जी पुछगिछ जी हुई है। दूसरा जोड़ा मनीष सिसोदिया का जोड़ा सकत्र सी अरविंद उन्हें जोड़ा नोट तैयार किया और उस नोट के आधार पर जी कैबिनेट की जी मीटिंग मुख्यमंत्री के घर में होंगी है उन्होंने आधार बना के जोड़े विजिलेंस ने सवाल किए कि मनीष सिसोदिया के जोड़ा निजी सकत्र से किस तरीके के नोट उन्हें तैयार किए, तो उस नोट आधार तैयार करने तो बाद जी मीटिंग होंगी है और मीटिंग तो बाद जी रिपोर्ट तैयार होंगी है और रिपोर्ट जी अरविंद केजरीवाल के निवास स्थान पर मनीष सिसोदिया जी दी जाती। सो अजिहे गंभीर जो प्रश्न ने जिस तरीके विजिलेंस ने जांच माफ करना CBI ने जी बरीकी तो बरीक जांच की उन्होंने 9.5 घंटे सुखविंदर जी पुछ पड़ताल जी की, 9.5 घंटे की पुछ पड़ताल तो बाद जो अरविंद केजरीवाल बाहर आते हैं तो स्थिति जी सारे के सामने से, दूजे पास पंजाब सरकार जी है वह भी सड़कों तक नजर आई अपने सुप्रीमो के हक के आना जिस तरीके राहुल गांधी भी अंदर जाता सब सड़कों पर उतर रहे हैं, पर दूजे पासे CBI इस मुद्दे को लेकर पूर्ण तौर पर गंभीर आ। CBI के अधिकारियों ने किसी भी किस्म की कोई गलबात जी नहीं की। दूसरे पासे अरविंद केजरीवाल ने यह गल कही कि हाँ मैं उन्होंने सारे सवालों का जवाब दिता, मैनू उन्होंने भविख में बुलाने संबंधी कुछ नहीं किया गया, पर दूजे पासे सूत्र यह दस रहे कि CBI उन्होंने फिर अगे भी किसी टाइम सद सकती है। सो कह संखेप मैं सम करा तो आते दिन जोड़े दिन ने अरविंद केजरीवाल से चिंता भरपूर जो मुश्किल भरपूर जोड़े जरूर हो सकते हैं जी। बिल्कुल साहब प्रोग्राम जुड़े बहुत बहुत धन्यवाद।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ। ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ।